टू माई न्यू वीडियोज़। सो अज आप करन जा रहे हैं क्लास 12th का इंग्लिश का चैप्टर इंटेंसिव का द स्कूल फॉर सिंपैथी। सो इस दे राइटर कौन है? ईवी लुकेस। सो स्टार्ट कर दिया आप चैप्टर। द स्कूल फॉर सिंपैथी इज रिटन बाय ईवी लुकेस. He was an essayist, short story writer and editor. In this story, he tells us about a new type of school. The writer had heard a lot about of Miss Beam's school, but he had never visited it. So, a School for Sympathy is written by E.V. Lucas. ਉਹ ਇੱਕ ਈਜ਼ੀਐਸਟ ਸ਼ਾਰਟ ਸਟੋਰੀ ਰਾਈਟਰ ਸੀ ਤੇ ਐਡੀਟਰ ਸੀ। ਇਹ ਸਟੋਰੀ ਦੇ ਵਿੱਚੋਂ ਆਪਾਂ ਨੂੰ ਦੱਸਦੇ ਨੇ ਇੱਕ ਨਵੇਂ ਟਾਈਪ ਦੇ ਸਕੂਲ ਬਾਰੇ। ਜਿਹੜੇ ਰਾਈਟਰ ਆ ਉਹਨਾਂ ਨੇ ਬਹੁਤ ਵਾਰ ਸੁਣਿਆ ਸੀ ਮਿਸ ਬੀਮ ਦੇ ਸਕੂਲ ਬਾਰੇ ਐਂਡ ਉਹ ਉੱਥੇ ਕਦੇ ਗਏ ਨਹੀਂ ਸੀਗੇ। ਵਨ ਡੇ ਹੀ ਗੋਟ ਅ ਚਾਂਸ ਟੂ ਵਿਜ਼ਿਟ ਇਟ। ਉਹਨਾਂ ਨੂੰ ਇੱਕ ਦਿਨ ਮਿਲਿਆ ਉੱਥੇ ਜਾਣ ਦਾ। As he entered the school, he saw a 12 years old girl. ਜਦੋਂ ਸਕੂਲ ਦੇ ਵਿੱਚ ਐਂਟਰ ਕੀਤੇ ਉਹਨਾਂ ਨੂੰ ਇੱਕ 12 ਸਾਲ ਦੀ ਇੱਕ ਲੜਕੀ ਮਿਲੀ। Her eyes were covered with a bandage. ਉਸਦੀਆਂ ਅੱਖਾਂ 'ਤੇ ਕੀ ਬੰਨੀ ਹੋਈ ਸੀ? ਪੱਟੀ। A little boy of about 8 was guiding her between the flowers beads in the garden. ਜਿਹੜਾ ਉਸ ਤੋਂ 4 ਸਾਲ ਛੋਟਾ ਸੀ ਉਸਦਾ, ਅਤੇ ਉਹ ਉਸ ਨੂੰ ਗਾਈਡ ਕਰ ਰਿਹਾ ਸੀ ਅਤੇ ਉਹ ਫਲਾਵਰ ਦੀਆਂ ਮਤਲਬ ਗਾਰਡਨ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ ਉਹ ਉਹਨਾਂ ਵਿੱਚ ਘੁਮਾ ਰਿਹਾ ਸੀ ਉਸਨੂੰ। ਦੈਨ ਹੀ ਮੈਟ ਮਿਸ ਬੀਮ ਦ ਹੈਡ ਆਫ ਦ ਸਕੂਲ। ਫਿਰ ਉਹ ਮਿਸ ਬੀਮ ਨੂੰ ਮਿਲੇ ਜੋ ਕਿ ਇਸ ਸਕੂਲ ਦੇ ਹੈਡ ਸੀ। ਮਿਸ ਬੀਮ ਵਾਜ਼ ਅ ਮਿਡਲ ਏਜਡ ਅਥੋਰੀਟੇਟਿਵ ਲੇਡੀ। ਉਹ ਇੱਕ ਮਿਡਲ ਏਜ ਦੇ ਸੀਗੇ। ਸ਼ੀ ਲੁਕਡ ਕਾਈਂਡ ਐਂਡ ਅੰਡਰਸਟੈਂਡਿੰਗ। ਹਰ ਹੇਅਰ ਹੈਡ ਸਟਾਰਟਡ ਟਰਨਿੰਗ ਗ੍ਰੇ। ਉਹਨਾਂ ਦੇ ਵਾਲ ਜਿਹੜੇ ਸੀ ਉਹ ਕੀ ਸੀਗੇ? ਚਿੱਟੇ ਸੀ। ਸ਼ੀ ਵਾਜ਼ ਅ ਮਦਰ ਫਿਗਰ ਫॉर the young boys and girls in the school. The writer asked her about her method of teaching. ਉਹ ਉਹਨਾਂ ਨੂੰ ਆਪਣੇ ਸਕੂਲ ਦੇ ਮੈਥਡਸ ਉਹਨਾਂ ਦੇ ਪੜ੍ਹਾਉਣ ਬਾਰੇ ਪੁੱਛਦਾ, ਤਰੀਕੇ ਬਾਰੇ। She said that the teaching methods in her school were very simple. ਉਹ ਕਹਿੰਦੀ ਆ ਵੀ ਸਾਡੇ ਸਕੂਲ ਦੇ ਜਿਹੜੇ ਪੜ੍ਹਾਈ ਆ ਉਹ ਬਹੁਤ ਸਿੰਪਲ ਆ। The students were taught spelling, adding, subtracting, multiplying and writing only. The rest was done by reading to them and by lectures. ਜਿਹੜੇ ਲੈਕਚਰ ਦੇ ਵਿੱਚ ਨੇ ਬਸ ਸਿਰਫ ਉਹਨਾਂ ਤੋਂ ਸੁਣ ਲਿਆ ਜਾਂਦਾ, ਪੜ੍ਹਾ ਲਿਆ ਜਾਂਦਾ। The students were taught practically. ਅਤੇ ਫਿਰ ਉਹ ਪ੍ਰੈਕਟੀਕਲੀ ਕਰਦੇ ਨੇ। The real aim of her school was to make the students thoughtful, helpful, sympathetic and good citizen. ਅਸਲੀ ਮਕਸਦ ਕੀ ਸੀ ਉਹਨਾਂ ਨੂੰ ਸਕੂਲ ਦਾ? ਵੀ ਉਹ ਸਟੂਡੈਂਟਸ ਨੂੰ ਹੈਲਪਫੁਲ ਬਣਾਉਣਗੇ, ਸਿੰਪੈਥੈਟਿਕ ਐਂਡ ਗੁੱਡ ਸਿਟੀਜ਼ਨ ਬਣਾਉਣਗੇ, ਟੂ ਗਿਵ ਐਜੂਕੇਸ਼ਨ ਆਫ ਹਿਊਮੈਨਿਟੀ ਐਂਡ ਸਿਟੀਜ਼ਨਸ਼ਿਪ। Miss Beam asked to the writer to look out the window. Miss Beam ਉਹਨਾਂ ਨੂੰ ਕਹਿੰਦੇ ਆ ਰਾਈਟਰ ਨੂੰ ਵੀ ਤੁਸੀਂ ਵਿੰਡੋ ਦੇ ਵਿੱਚ ਦੇਖੋ। He saw some beautiful grounds and many jolly children. ਉਹਨਾਂ ਨੇ ਦੇਖਿਆ ਕਿ ਉੱਥੇ ਬਹੁਤ ਹੀ ਵਧੀਆ ਗਰਾਊਂਡ ਸੀ ਅਤੇ ਬੱਚੇ ਬਹੁਤ ਖੁਸ਼ ਸੀਗੇ। But he was pained to find that all the children were not healthy and active. They seemed to be a handicap. ਬਟ ਉਹਨਾਂ ਨੂੰ ਦੁੱਖ ਹੋਇਆ ਉਹਨਾਂ ਬੱਚਿਆਂ ਨੂੰ ਦੇਖ ਕੇ ਜੋ ਕਿ ਹੈਲਦੀ ਅਤੇ ਐਕਟਿਵ ਨਹੀਂ ਸਨ। ਉਹ ਕੀ ਸੀਗੇ? ਹੈਂਡੀਕੈਪ। ਸਮ ਚਿਲਡਰਨ ਲੁਕਡ ਟੂ ਬੀ ਬਲਾਈਂਡ ਐਂਡ ਲੇਮ। ਉਹ ਕੁਛ ਅੰਨੇ ਸੀ, ਕੁਛ ਲੰਗੜੇ ਸੀ। ਮਿਸ ਬੀਮ ਲਾਫਡ ਐਂਡ ਸੈਡ ਦੈਟ ਦੇ ਵਰ ਨਾਟ ਰੀਅਲੀ ਬਲਾਈਂਡ ਐਂਡ ਔਰ ਲੇਮ। ਇਟ ਵਾਜ਼ ਐਨ ਐਸੈਂਸ਼ੀਅਲ ਪਾਰਟ ਆਫ ਦੇਅਰ ਕੋਰਸ। ਮਿਸ ਬੀਮ ਹੱਸਣ ਲੱਗੇ ਅਤੇ ਉਹਨਾਂ ਨੇ ਹੱਸ ਕੇ ਕਿਹਾ ਕਿ ਇਹ ਸੱਚੀ ਲੰਗੜੇ ਅਤੇ ਅੰਨੇ ਨਹੀਂ ਹਨ, ਉਹ ਸਿਰਫ ਸਾਡਾ ਕੋਰਸ ਦਾ ਪਾਰਟ ਆ। ਇਨ ਦਿਸ ਕੋਰਸ
of the term. Each student has a blind day, a lame day, one maimed day, deaf day, one dumb day. 5 days ਆਉਂਦੇ ਨੇ ਜਿਨ੍ਹਾਂ ਵਿੱਚ ਬੱਚਿਆਂ ਦੀ ਵਾਰੀ ਆਉਂਦੀ ਆ। ਕਿਸੇ ਨੂੰ ਲੰਗੜਾ, ਕਿਸੇ ਨੂੰ ਅੰਨਾ, ਕਿਸੇ ਦੀ ਬਾਂਹ ਨਹੀਂ ਹੈਗੀ, ਕਿਸੇ ਦੀ ਲੱਤ ਨਹੀਂ, ਐਵੇਂ ਹੈਂਡੀਕੈਪ ਬਣਾਇਆ ਜਾਂਦਾ। By this method they understand the sufferings of the handicapped and learn to be sympathetic and gentle towards them। ਇਹ ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਜਿਹੜੇ ਨੇ ਅੰਡਰਸਟੈਂਡਿੰਗ ਹੋ ਜਾਂਦੀ ਹੈ ਵੀ ਜਿਹੜੇ ਹੈਂਡੀਕੈਪ ਨੇ ਉਹਨਾਂ ਨੂੰ ਕਿੱਦਾਂ ਦਾ ਫੀਲ ਹੁੰਦਾ, ਮਤਲਬ ਉਹ ਕਿੰਨੇ ਮੁਸ਼ਕਿਲ ਦੇ ਵਿੱਚ ਹੁੰਦੇ ਨੇ ਅਤੇ ਉਹਨਾਂ ਨੂੰ ਸਹਾਰਾ ਦੇਣਾ ਚਾਹੀਦਾ, ਸਿੰਪੈਥੈਟਿਕ। Some children complained that the dumb day was almost dreadful। ਕਈ ਬੱਚੇ ਕਹਿੰਦੇ ਸੀਗੇ ਵੀ ਬਹੁਤ ਹੀ ਭਿਆਨਕ ਦਿਨ ਹੁੰਦਾ ਇਹ। The mouth was not bandaged। ਡਮ ਡੇ ਮਤਲਬ ਗੂੰਗਾ, ਜਿਹੜੇ ਗੂੰਗੇ ਹੁੰਦੇ ਨੇ ਉਹਨਾਂ ਲਈ ਬਹੁਤ ਹੀ ਮੁਸ਼ਕਿਲ ਹੁੰਦਾ ਕਿਉਂਕਿ ਉਹਨਾਂ ਦੇ ਮੂੰਹ 'ਤੇ ਬੈਂਡੇਜ ਵੀ ਨਹੀਂ ਲੱਗੀ ਹੁੰਦੀ। The child had to exercise willpower only। Miss Beam introduced the writer to a little girl। She had a bandage on her eyes। ਫਿਰ ਮਿਸਟਰ ਬੀਮ ਨੇ ਜਿਹੜੇ ਉਹ ਇੰਟਰੋਡਿਊਸ ਕਰਾਉਂਦੇ ਨੇ ਛੋਟੀ ਗਰਲ ਨੂੰ ਜਿਨ੍ਹਾਂ ਨੇ ਆਪਣੇ ਅੱਖਾਂ ਉੱਤੇ ਪੱਟੀ ਬੰਨੀ ਹੋਈ ਸੀ। ਦ ਗਰਲ ਟੋਲਡ ਦ ਰਾਈਟਰ ਦੈਟ ਦ ਬਲਾਈਂਡ ਡੇ ਵਾਸ ਦ ਮੋਸਟ ਡਿਫੀਕਲਟ ਡੇ। ਉਹ ਕੁੜੀ ਕਹਿੰਦੀ ਆ ਕਿ ਰਾਈਟਰ ਨੂੰ ਕਹਿੰਦੀ ਆ ਕਿ ਜਿਹੜਾ ਬਲਾਈਂਡ ਡੇ ਹੁੰਦਾ, ਮਤਲਬ ਜਿਹੜੇ ਅੰਨੇ ਹੁੰਦੇ ਨੇ ਉਹ ਬਹੁਤ ਹੀ ਮੁਸ਼ਕਿਲ ਦਿਨ ਹੁੰਦਾ। All the time one feared that she was going to be hit by something। It was awful to be blind। ਉਸ ਨੂੰ ਉਹ ਕਹਿੰਦੀ ਆ ਵੀ ਮੈਨੂੰ ਹਰ ਸਮੇਂ ਇਹੀ ਡਰ ਲੱਗਿਆ ਰਹਿੰਦਾ ਕਿ ਮੈਂ ਕਿਸੇ ਦੇ ਵਿੱਚ ਨਾ ਵੱਜਾਂ ਜਾ ਕੇ, ਇਹ ਬਹੁਤ ਹੀ ਮੁਸ਼ਕਿਲ ਹੁੰਦਾ। The writer asked the girl if she ever tried to peep। ਉਹ ਰਾਈਟਰ ਉਹਨੂੰ ਪੁੱਛਦਾ ਵੀ ਤੁਸੀਂ ਚੋਰੀ ਛੁਪੇ ਪੱਟੀ 'ਚ ਦੇਖਦੇ ਨਹੀਂ ਹੈਗੇ। The girl said that peeping would be a cheating। ਫਿਰ ਗਰਲ ਕੀ ਕਹਿੰਦੀ ਆ ਵੀ ਨਹੀਂ, ਇਹ ਸਾਡਾ ਈਮਾਨ ਨਹੀਂ ਹੈਗਾ। She told that the other days were not even half as bad and the blind day। ਉਹ ਕਹਿੰਦੀ ਆ ਵੀ ਬਾਕੀ ਸਾਰੇ ਦਿਨਾਂ ਤੋਂ ਜ਼ਿਆਦਾ ਭਿਆਨਕ ਕਿਹੜਾ ਹੈ, ਬਲਾਈਂਡ ਡੇ। ਬਲਾਈਂਡ ਡੇ ਮਤਲਬ ਜਿਹਦੇ ਵਿੱਚ ਅੰਨੇ ਹੁੰਦੇ ਆ। One the lame day a leg was tied up। One hopped about on a crutch। It was almost fun। ਫਿਰ ਕੀ ਆਉਂਦਾ, ਲੇਮ ਡੇ ਜਿਹਦੇ ਵਿੱਚ ਲੰਗੜਾ ਹੁੰਦਾ ਅਤੇ ਉਹਦੀ ਜਿਹੜੀ ਉਹਨਾਂ ਦੀ ਲੱਤ ਆ ਉਹ ਬੰਨ੍ਹ ਦਿੱਤੀ ਜਾਂਦੀ ਆ ਅਤੇ ਉਹਨਾਂ ਨੂੰ ਉਹ ਵਿਸਾਖੀ ਕਹਿੰਦੇ ਹੁੰਦੇ ਨੇ ਜਿਹਨੂੰ, ਉਹ ਦੇ ਦਿੰਦੇ ਆ। One a maimed day an arm was tied up। It was not as awful as a blind day। He would not mind being dumb or deaf for a day। Being blind was a very frightening। Head was always ached from dogging things। ਉਹ ਕਹਿੰਦੀ ਆ ਵੀ ਜਿਹੜਾ ਡਮ ਔਰ ਡੀਫ ਫॉर ਅ ਡੇ ਆ ਉਹ ਮਾਈਂਡ ਇੰਨਾ ਉਹ ਨਹੀਂ ਹੁੰਦਾ। ਜਿਹੜਾ ਬਲਾਈਂਡ ਡੇ ਵਾਸ ਆ ਉਹ ਬਹੁਤ ਹੀ ਮੁਸ਼ਕਿਲ ਹੁੰਦਾ ਅਤੇ ਉਸਦਾ ਸਿਰ ਦਰਦ ਕਰਨ ਲੱਗ ਜਾਂਦਾ। She asked the writer where they were then। He told that we were going towards the house। He also told that Miss Bean was walking up and down the terrace with a tall girl। ਉਹ ਦੂਸਰੇ ਪਾਸੇ ਦੇਖਦਾ ਕਿ ਜਿਹੜੀਆਂ ਮਿਸ ਬੀਮ ਆ ਉਹ ਵਾਕ ਕਰਦੀ ਆ ਟੈਰਿਸ 'ਤੇ ਕਿਸੇ ਜਿਹੜੀ ਲੰਬੀ ਸਾਰੀ ਕੁੜੀ ਸੀ ਉਸਦੇ ਨਾਲ। ਦ ਬਲਾਈਂਡ ਗਰਲਸ ਆਸਕਡ what the tall girls were wearing। He replied that the tall girl had worn a blue skirt and a pink blouse। ਫਿਰ ਉਹ ਜਿਹੜੀ ਸੀ ਅੰਨੀ ਜਿਹਦੇ ਅੱਖਾਂ 'ਤੇ ਪੱਟੀ ਬੰਨੀ ਹੋਈ ਸੀ ਉਸਨੂੰ ਪੁੱਛਦਾ ਕਿ ਉਹ ਟਾਲ ਗਰਲ ਦੇ ਕੀ ਪਾਇਆ ਹੋਇਆ। ਉਹ ਦੱਸਦੀ ਆ ਕਿ ਉਸਨੇ ਬਲੂ ਸਕਰਟ ਅਤੇ ਪਿੰਕ ਬਲਾਊਜ਼ ਪਾਇਆ ਹੋਇਆ। ਦ ਬਲਾਈਂਡ ਗਰਲ ਸੈਡ ਦੈਟ ਸ਼ੀ ਵਾਸ ਮਿਲੀ ਦ ਹੈਡ ਗਰਲ। ਉਹਨੂੰ ਦੱਸਦੀ ਆ ਕਿ ਉਹ ਮਿਲੀ ਆ ਇਸ ਹੈਡ ਗਰਲ ਆ। ਸ਼ੀ ਸੈਡ ਦੈਟ ਮਿਲੀ ਵਾਸ ਵੈਰੀ ਨਾਈਸ ਗਰਲਸ। ਦ ਰਾਈਟਰ ਦੈਨ ਸੈਡ ਅਬਾਊਟ ਐਨ ਓਲਡ ਮੈਨ ਟਾਈਂਗ ਅਪ ਰੋਜ਼ਿਸ। ਉਹ ਫਿਰ ਉਸ ਆਦਮੀ ਨੂੰ ਪੁੱਛਦਾ ਜਿਹੜਾ ਉੱਥੇ ਰੋਜ਼ਿਸ ਨੂੰ ਟਾਈਂਗ ਕਰ ਰਿਹਾ ਸੀ। ਦ ਗਰਲ ਸੈਡ ਦੈਟ ਹੀ ਵਾਜ਼ ਅ ਪੈਟਰ। ਦ ਗਾਰਡਨਰ
and he was hundreds of years old। ਉਹ ਫਿਰ ਕਹਿੰਦੀ ਆ ਵੀ ਉਹ ਪੀਟਰ ਹੈ ਇਸ ਸਕੂਲ ਦਾ ਗਾਰਡਨਰ ਅਤੇ ਉਹ ਹੰਡਰਡਸ ਈਅਰਸ ਓਲਡ ਆ। The writer described a dark girl in red walking on crutches। ਫਿਰ ਉਸਦਾ ਫਿਰ ਉਹ ਰਾਈਟਰ ਜਿਹੜਾ ਡਿਸਕਰਾਈਬ ਕਰਦਾ ਵੀ ਜਿਹਦੇ ਡਾਰਕ ਰੈੱਡ ਦਾ ਕਲੋਥਸ ਪਾਏ ਹੋਏ ਸੀ ਅਤੇ ਉਹ ਕਿਹਦੇ ਨਾਲ ਵਾਕ ਕਰ ਰਹੀ ਸੀ ਜਿਹੜੇ ਕਰਚਿਸ ਹੁੰਦੇ ਨੇ। The girl said that she was beryl। The writer felt that as a guide to the blind one had to be thoughtful। The writer was very impressed by Miss Beam and her school। The school had taught him to share the sorrows of others। The writer discovered that he had become much more thoughtful than before। ਤੇ ਉਹ ਆਪਣੇ ਥੋਟ ਸੋਚਦਾ ਜਾਂਦਾ ਜਿਹੜੇ ਉਸਦੇ ਪਹਿਲਾ ਥੋਟ ਸੀਗੇ। ਸੋ ਆਈ ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਤਾਂ ਇਸ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਣ। ਸੋ ਇਸ ਦੀ ਅਗਲੀ ਵੀਡੀਓ ਆਪਾਂ ਇਸ 'ਤੇ ਕੁਐਸਚਨ ਆਨਸਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਥੈਂਕਸ ਫॉर वाचिंग।